बिस्मिल्लाहिर्रहमानिर्रहीम। अस्सलाम वालेकुम दोस्तों, उम्मीद करता हूं बिल्कुल ठीक ठाक हो गया। अलहमदुल्ला मैं बिल्कुल ठीक ठाक। आज का ब्लॉग स्टार्ट करते हैं। जिदा तुम देख सकते हैं अब मैं नवी जगह पर आया वहाँ। इतने मैं आंदा मेरा मकसद से थोड़ा जहा कम करना सी। हुरम घर आया वेखो, हुरम ही खड़ी हुई। इन्होंने ना वाशिंग मशीन का मसला सगा, उन्होंने मैं सही करने वास्ते ना इधर आया सी। तो मैं क्या ना मैं तुम्हें एक खुशखबरी दे दवा, मैं आईफोन 11 प्रो मैक्स भी एक फोन लिया वा, वो भी तुम दिखावे मेरे को इस टाइम मौजूद है। देखो जी आईफोन 11 प्रो मैक्स क्यों लिया सगा, तो यद रीज़न की सी लैन का, ये तुम वीडियो दसते हैं। तो चलो वेखते हैं ये कि स्पेसीफिकेशन वाला और किन्ने का मैं लिया वा। सब तो पहले लुक चैक कर लेने, लुक चैक करो जी माशाल्लाह फोन की। ये ना जो मेरे को इस टाइम फोन है ना, वो है दो कैमरे, ठीक है। ये है तीन कैमरे और उस तो बाद उपर जिदा लिखा आया कि तुम इतने पढ़ भी सकते, 256 GB LLA मॉडल आईफोन 11 प्रो मैक्स, ठीक हो गया। और बड़ा जबरदस्त फोन है जी, नीचे वाली साइड तो इदा का नज़र आता वा, और साइड के उपरों वॉल्यूम बटन और यानी कि माउट वाला बटन है जगह तो, ठीक है। सैलेंट जाने वास्ते लाक वाला बटन ये तो ओवरऑल सारा व्यू वेख ही लिया है कि वेखन कि नज़र आने वाला। और ये लैन का आईफोन 11 प्रो मैक्स के लैन का मकसद की सी, ये मैं तुम्हें अगे जाके दसदा वा। यह मैं क्यों लिया, वैसे मेरे को आईफोन 11 है ऑलरेडी, जिद वीडियो बन रही बेहतरीन वीडियो बन रही बहुत अच्छा वा। जिदा तुम तो रिजल्ट देख भी लिया होना मेरा काफ़ी सारे, जो मैं लिया उस तो बाद जिन्हें भी ब्लॉग बने तकरीबन उन्होंने अच्छा रिजल्ट ही आया वा। अगर धुप्प की कमी पेशी की वजह तो कोई रिजल्ट डाउन हों तो वह नहीं, वैसे बहुत अच्छा इन्हों का रिजल्ट हों। लेकिन मैं आईफोन 11 प्रो मैक्स क्यों लिया वा और आईफोन 11 और प्रो मैक्स के अंदर फर्क की है, ये पता करेंगे। पहले तो फर्क है तीन कैमरे है, ये दो कैमरे है जोड़ा इस टाइम मैं तुम जिद उत्ते वीडियो बन रही है, ठीक है। बाकी ओवरऑल लुक चैक कर लें, माशाल्लाह जी बड़ा जबरदस्त है जी। मैं दो तीन दिन तो जो इनू चला रहा वा, उस तो बाद मैं कह के हूँ मैं शेयर कर देव व्यूवर्स अगे। मैं फेस लाक अपना लाया से ऑटोमैटिक फेस लाक खुल चुकया हो, ठीक है। बाकी सैटिंग जाके थोड़ा चैक कर लें, सैटिंग कि चीज़ चैक करनी होंगी है जनरल के अंदर आके। सब तो पहले आईफोन की स्टोरेज चैक कर लो, है देखो जी 256 GB के अंदर 25 GB इस टाइम तक इस्तेमाल हुई है। बाकी इतने बैक आ जाने, बैक आने तो बाद इस तो बाद जी चीज़ चैक करी दी है वह करी दी है जी यदी मैमरी अपनी बैटरी हैल्थ, ठीक है। बैटरी हैल्थ चैक कर लो, बैटरी हैल्थ चैक करने वास्ते इतने असं आवेंगे। 80 बैटरी हैल्थ है जी आवे, ठीक है। बैटरी हैल्थ यदि 80 है, उस तो बाद चीज़ चैक करी दी है जी, उस तो बाद करी दिया अबोर्ड के अंदर जाके चैक करी दा जी कि मॉडल केड़ा वा, LLA मॉडल है या कोई होर मॉडल है, ठीक है। अबोर्ड के अंदर आ गए इतों तुम आसानी ने चैक कर सकते आवेखो MWFE2LLA, ठीक है जी। है देखो जी LLA मॉडल है जी। लो जी एदी यानी कि ओवरऑल लुक चैक की थी। बाकी ये कैमरे का रिजल्ट वगैरह वो आम कैमर को ही है, देखो जी ठीक है। आईफोन का कैमरा टॉप क्लास हों, देख सकते हो तुम माशाल्लाह कितना रिजल्ट है। हुरम इधरों आ रही, हुरम भी लेंगे। अगर इन अल्ट्रा वाइट आ जाएगा तो किया जाए ना, तो होर दूर व्यू हो जाता वेख, ठीक है। ए नज़दीक है, ए अल्ट्रा वाइट है। ब्लॉगिंग ज़्यादातर ना अल्ट्रा वाइट के उपर ही बनती है। और ये फ्रंट वाला रिजल्ट चैक करते हैं, ठीक हो गया। आ फ्रंट का माशाल्लाह बहुत अच्छा रिजल्ट है जी, यदा जबरदस्त रिजल्ट है। और यदी थोड़ी वीडियो बना के ना भी मैं तुम्हें शेयर कर देव कि वीडियो किदा दी है जोड़ा मेरा और ये की डिफरेंट है। आईफोन 11 प्रो मैक्स किन्ने का आया वा, ये उत्ते भी गल थोड़ी जी कर लें। आईफोन 11 प्रो मैक्स दोस्तों मैंने मिलया वा जी 1,23,24,000 रुपये का, ठीक है। 1,23,24,000 रुपया मैंने मिलया, 23,24 मैं ता क्या वा कि तकरीबन मेरे कन्फर्म नहीं है, 23,30 दिता से या 24 पूरा दिता से वालद साहब नाल से अबू जी, अबू जी ने दिते से पैसे, मतलब 1,24,000 रुपये का वा तकरीबन फोन, ठीक हो गया। यह हैगा 256 GB के LLA मॉडल आ। बाकी यह हैगा जी फैक्टरी अनलॉक आ, उस तो बाद है जी अपना ये एक JB भी आता, वो सस्ता होंगे वा। उस तो बाद कलर तुम देख सकते हैं, बाकी डब्बा डुब्बा कोई नहीं केती होंगी, ये चार्जर भी लादा लेना पैंता वा, बाकी जिन्हें भी लवाजमात ना वो भी लादा लेना पैंता। ये असं आईफोन 11 प्रो मैक्स के नाल होर कि चीज़ा लाइया वा। बाकी यदि जी वीडियो है ना थोड़ी जी मैं इन उपर दिखावगा कि वीडियो ए डिफरेंट है कि नहीं, यदि वीडियो थोड़ी जी अंदर कर देवे। बाकी मैं एक चीज़ का थोड़ा जहा नोट किया वा, यदा जरा वीडियो की क्वालिटी है ना, ए मेरे आईफोन 11 नो थोड़ा जहा ज़्यादा वा वीडियो की क्वालिटी, क्योंकि एक दो दिन मैं चैक किया वा। तीन कैमर की वजह तो नहीं, कैमरे दो आ ये भी यानी कि कम करते अल्ट्रा वाइट और आम नॉर्मल कैमरा, जोड़ा तीसरा कैमरा ना वो है ज़्यादा दूर यानी कि जूम करके कोई चीज़ चैक करना हो
ਉਹਦੇ ਵਾਸਤੇ ਇਸਤੇਮਾਲ ਹੁੰਦਾ ਵਾ। ਬਾਕੀ ਜਿਹੜਾ ਵਾ ਇਹਦੇ ਵਿੱਚ ਥੋੜ੍ਹਾ ਆਡੀਓ ਦੀ ਕੁਆਲਿਟੀ ਵੀ ਅੱਛੀ ਆ, ਕਿਉਂਕਿ ਇਹਦਾ ਜਿਹੜਾ ਮੈਕ ਆ ਨਾ ਪਿੱਛੇ ਵਾਲਾ ਇਹ ਥੋੜ੍ਹਾ ਕੁਆਲਿਟੀ ਵਾਈਜ਼ ਆ, ਔਰ ਫਰੰਟ ਵਾਲਾ ਮੈਕ ਆ ਵੀ ਕੁਆਲਿਟੀ ਵਾਈਜ਼ ਬਣ ਜਾਂਦਾ ਵਾ। ਬਾਕੀ ਮਜ਼ੀਦ ਮਾਸ਼ਾਅੱਲਾ ਕਾਫੀ ਜ਼ਿਆਦਾ ਸਮੂਥਲੀ ਆ, ਬਹੁਤ ਜ਼ਬਰਦਸਤ ਚੀਜ਼ ਆ ਜੀ, ਮੈਂ ਬਾਕੀ ਚੈੱਕ ਕੀਤੀ ਆ। ਬਾਕੀ ਆਈਫੋਨ 11 ਜਿਹੜਾ ਆ ਨਾ, ਆ ਜਿਹੜਾ ਮੇਰਾ ਸਾਦਾ ਵਾ, ਇਹਦੀ ਐਲਸੀਡੀ ਆ, ਇਹਦੀ ਹੈਗੀ ਆ ਓਲਡ ਐਲਸੀਡੀ, ਸਮਝਦੇ ਨਾ ਗੱਲ, ਯਾਨੀ ਕਿ ਐਲਸੀਡੀ ਦੀ ਅਗਲੀ ਜਿਹੜੀ ਟੈਕਨੋਲੋਜੀ ਆ ਨਾ ਉਹ ਇਹਦੇ ਅੰਦਰ ਆ। ਇਸ ਫੋਨ ਦੇ ਅੰਦਰ ਜਿਹੜਾ ਮੇਰਾ ਇਹ ਫੋਨ ਚੱਲ ਰਿਹਾ ਇਹਦੇ ਵਿੱਚ ਐਲਸੀਡੀ ਹੀ ਲੱਗੀ ਆ, ਜਿਹੜੀ ਪਹਿਲੀ ਐਲਸੀਡੀ ਲੱਗੀ ਹੁੰਦੀ ਸੀ ਇਹਦੇ ਵਿੱਚ ਐਲਸੀਡੀ ਨਹੀਂ ਹੁੰਦੀ, ਇਹਦੇ ਅੰਦਰ ਰਟੀਨਾ ਓਲਡ ਸੁਪਰ ਰਟੀਨਾ ਐਲਈਡੀ ਇਹਨੂੰ ਕਹਿੰਦੇ ਆ, ਮੇਰਾ ਖਿਆਲ ਆ ਇਹਦਾ ਨਾਮ ਆ, ਠੀਕ ਆ, ਸੁਪਰ ਰਟੀਨਾ ਐਲਈਡੀ। ਅਤੇ ਬਾਕੀ ਇਹ ਬਹੁਤ ਅੱਛਾ ਇਹਦਾ ਰਿਜ਼ਲਟ ਆ, ਇਹਦੇ ਨਾਲ ਉਹ ਕਾਫੀ ਜ਼ਿਆਦਾ ਰਿਜ਼ਲਟ ਦੇ ਅੰਦਰ ਵੀ ਡਿਫਰੈਂਟ ਆ, ਔਰ ਖੂਬਸੂਰਤੀ ਔਰ ਫੜਨ ਦੇ ਵਿੱਚ ਵੀ ਨਾ ਕੰਫਰਟੇਬਲ ਜਿਹਾ ਫੀਲ ਹੁੰਦਾ ਵਾ। ਇਹ ਥੋੜ੍ਹਾ ਜਿਹਾ ਛੋਟਾ ਫੋਨ ਆ, ਇਹ ਇਹਦੇ ਨਾਲੋਂ ਬੜਾ ਫੋਨ ਆ, ਠੀਕ ਆ, ਤਕਰੀਬਨ 1 ਇੰਚ ਦਾ ਪੂਰਾ ਫਰਕ ਆ ਆਈਫੋਨ 11 ਦਾ ਆਈਫੋਨ 11 ਪ੍ਰੋ ਮੈਕਸ ਦਾ। ਆਈਫੋਨ 11 ਪ੍ਰੋ ਜਿਹੜਾ ਇਕੱਲਾ ਆ ਨਾ ਉਹਦੇ 3 ਕੈਮਰੇ ਆ, ਲੇਕਿਨ ਮੇਰਾ ਆਈਫੋਨ 11 ਇਹਦੇ ਜਿੱਡਾ ਹੀ ਆ। ਆਈਫੋਨ 11 ਪ੍ਰੋ ਮੈਕਸ ਜਿਹੜਾ ਵਾ ਸਾਰਿਆਂ ਨਾਲੋਂ ਬੜਾ ਵਾ, ਔਰ 256 ਦੇ ਮੈਮਰੀ ਦੇ ਅੰਦਰ। ਔਰ ਇਹਦੇ ਨਾਲ ਮੈਂ ਹੋਰ ਕਿਹੜੀ ਕਿਹੜੀ ਚੀਜ਼ ਲਈ ਆ ਉਹ ਵੀ ਦੇਖ ਲੈਂਦੇ ਹਾਂ ਕਿ ਫੋਨ ਦੇ ਨਾਲ ਮੈਂ ਹੋਰ ਕਿਹੜੀ ਕਿਹੜੀ ਚੀਜ਼ ਲੈ ਕੇ ਆਇਆ ਵਾਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਫੋਨ ਦੇ ਨਾਲ ਮੈਂ ਲੈ ਕੇ ਆਇਆ ਜਿਹੜਾ ਜ਼ਰੂਰੀ ਚੀਜ਼ ਹੁੰਦੀ ਉਹ ਹੁੰਦਾ ਅਡਾਪਟਰ ਇਹਦਾ, ਠੀਕ ਹੈ। ਆਈਫੋਨ 11 ਪ੍ਰੋ ਮੈਕਸ ਦੇ ਨਾਲ ਜਿਹੜਾ ਮੈਂ ਚਾਰਜਰ ਲੈ ਕੇ ਆਇਆ ਨਾ, ਉਹ ਆਹ ਲੈ ਕੇ ਆਇਆ ਵਾਂ, ਠੀਕ ਹੋ ਗਿਆ, ਤੁਸੀਂ ਦੇਖ ਸਕਦੇ ਹਾਂ 20 ਵਾਟ ਦਾ ਪਾਵਰ ਅਡਾਪਟਰ ਆ। ਔਰ ਇਹ ਜਿਹੜੀ ਹੈ ਨਾ ਚਿੱਟ, ਇਹ ਚਮਕਦੀ ਚਿੱਟ ਵਾਲਾ ਤੁਸੀਂ ਵੀ ਲਿਓ, ਔਰ ਮੈਂ 3 ਪਿੰਨਾਂ ਵਾਲਾ ਲਿਆ, ਵੈਸੇ 2 ਪਿੰਨਾਂ ਵਾਲਾ ਹੁੰਦਾ ਵਾ, ਸਮਝਦੇ ਨਾ ਗੱਲ, 2 ਲੱਤਾਂ ਵਾਲਾ ਹੁੰਦਾ ਵਾ, ਇਹ ਮੈਂ 3 ਲੱਤਾਂ ਵਾਲਾ ਲੈ ਕੇ ਆਇਆ, ਯਾਨੀ ਕਿ ਇਹਦਾ ਜਿਹੜਾ ਸ਼ੂ ਆ ਨਾ ਉਹ 3 ਸਾਕਟ ਦੇ ਅੰਦਰ ਹੀ ਲੱਗੇਗਾ। ਦੇ ਖੋਲ ਕੇ ਦੇਖਦੇ ਹਾਂ ਬਾਕੀ ਇਹਨੂੰ। ਲਓ ਜੀ, ਇਹ ਇਹਦੀ ਕੇਬਲ ਆ, ਕੇਬਲ ਦੀ ਲਾਦਾ ਪੈਕਿੰਗ ਸੀਗੀ, ਉਹ ਪੈਕਿੰਗ ਨਾ ਮੈਂ ਅਸਲ 'ਚ ਪਹਿਲੇ ਦਿਨ ਇਹਨੂੰ ਚਾਰਜਿੰਗ ਕਰਨ ਵਾਸਤੇ ਚੈੱਕ ਕੀਤਾ ਸੀ ਨਾ, ਪੈਕਿੰਗ ਫਿਰ ਦੁਕਾਨ ਦੇ ਉੱਪਰ ਹੀ ਰਹਿ ਗਈ। ਇਹ ਕੇਬਲ ਲਾਦਾ ਮਿਲਦੀ ਆ, ਔਰ ਇਹ ਜਿਹੜਾ ਅਡਾਪਟਰ ਨਾ ਇਹ ਲਾਦਾ ਮਿਲਦਾ, ਇਹ ਅਡਾਪਟਰ ਆ ਜੀ, ਠੀਕ ਹੋ ਗਿਆ, 3 ਪਿੰਨਾਂ ਵਾਲਾ ਅਡਾਪਟਰ ਆ। ਇਹਨੂੰ ਖੋਲ੍ਹਣਾ ਹੋਵੇ ਨਾ ਪਿੰਨਾਂ ਨੂੰ ਤਾਂ ਇਸ ਤਰਤੀਬ ਨਾਲ ਖੋਲ੍ਹਿਆ ਜਾਂਦਾ, ਇਹ ਦੇਖੋ ਜੀ, ਠੀਕ ਹੋ ਗਿਆ, ਇੱਦਾਂ 3 ਪਿੰਨ ਵਾਲਾ ਬਣ ਜਾਂਦਾ। ਬਾਕੀ ਸੀ ਟੈਪ ਦੇ ਅੰਦਰ ਹੀ ਇਹ ਮਿਲਦਾ ਵਾ ਇਸ ਤਰਤੀਬ ਨਾਲ। ਬਾਕੀ ਇਹ ਇਹਦੀ ਜੈਨੂਇਨ ਕੇਬਲ ਆ ਆਈਫੋਨ ਦੀ, ਔਰ ਜੈਨੂਇਨ ਹੀ ਚਾਰਜਰ ਆ। ਚਾਰਜਰ ਕਿੰਨੇ ਦਾ ਆਇਆ ਇਹਦੇ ਉੱਪਰ ਵੀ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਚਾਰਜਰ ਮੈਨੂੰ ਮਿਲਿਆ ਜੀ, ਚਾਰਜਰ ਔਰ ਕੇਬਲ ਇਹ ਦੋਨਾਂ ਚੀਜ਼ਾਂ ਦਾ ਮੈਨੂੰ ਪੈਕੇਜ ਹੀ ਮਿਲਿਆ ਵਾ। ਇਹ ਪੈਕੇਜ ਤਕਰੀਬਨ ਮੈਨੂੰ ਉਹਨਾਂ ਦਿੱਤਾ 4500 ਰੁਪਏ ਦੇ ਵਿੱਚ, ਠੀਕ ਹੋ ਗਿਆ, 4500 ਰੁਪਏ ਦੇ ਵਿੱਚ ਇਹ ਪੈਕੇਜ ਆਇਆ ਮੇਰਾ। ਇਹ ਜੈਨੂਇਨ ਚਾਰਜਰ ਆ ਔਰ ਜੈਨੂਇਨ ਕੇਬਲ ਆ। ਵੈਸੇ 3000 ਰੁਪਏ ਦਾ ਵੀ ਆਉਂਦਾ ਵਾ, 3200 ਰੁਪਏ ਦਾ ਵੀ ਆਉਂਦਾ ਵਾ, 2800 ਰੁਪਏ ਦਾ ਵੀ ਆਉਂਦਾ ਵਾ, 2400 ਰੁਪਏ ਦਾ ਵੀ ਆਉਂਦਾ, ਮੁਖਤਲਿਫ ਹੁੰਦੇ। ਇਹ ਮੈਂ ਜੈਨੂਇਨ ਲੈ ਕੇ ਆਇਆ, ਜੈਨੂਇਨ ਦੀ ਗਰੰਟੀ ਆ ਕਿ ਇਹ ਜੈਨੂਇਨ ਹੋਏਗਾ, ਠੀਕ ਹੋ ਗਿਆ। ਉਸ ਤੋਂ ਬਾਅਦ ਜੀ ਇਹ ਚੀਜ਼ਾਂ ਹੋ ਗਈਆਂ ਜੀ ਆਪਣਾ ਆਈਫੋਨ ਦੇ ਨਾਲ। ਉਸ ਤੋਂ ਬਾਅਦ ਜੀ ਮੈਂ ਆਈਫੋਨ ਦੀ ਸਭ ਤੋਂ ਇੰਪੋਰਟੈਂਟ ਚੀਜ਼ ਕਿਹੜੀ ਚੀਜ਼ ਆ, ਉਹ ਇਹਦੇ ਉੱਪਰ ਮੈਂ ਗਲਾਸ ਵੀ ਲਗਵਾ ਲਿਆ ਸੀ ਉਦੋਂ ਹੀ। ਇਹ ਤੁਸੀਂ ਦੇਖ ਸਕਦੇ ਨਾ, ਗਲਾਸ ਇਹਦੇ ਉੱਪਰ ਲੱਗਾ ਆ, ਵੀਡੀਓ ਦੇ ਅੰਦਰ ਸ਼ਾਇਦ ਐਡਾ ਮਹਿਸੂਸ ਨਾ ਹੋਵੇ। ਗਲਾਸ ਇਹਦੇ ਉੱਪਰ ਮੈਂ ਲਗਵਾ ਲਿਆ ਸੀ, ਜਿਹੜਾ ਅੱਛਾ ਗਲਾਸ ਸੀ ਨਾ ਉਹ ਮੈਂ ਲਗਵਾ ਲਿਆ ਸੀ। ਇਸ ਤੋਂ ਬਾਅਦ ਮੈਂ ਕਿਹੜੀ ਚੀਜ਼ ਲੈ ਕੇ ਆਇਆ ਜੀ, ਇਸ ਤੋਂ ਬਾਅਦ ਜੀ ਇਹਦਾ ਲੈ ਕੇ ਆਇਆ ਜੀ, ਜਿਹੜੀ ਜ਼ਰੂਰੀ ਚੀਜ਼ ਹੁੰਦੀ ਹੈ ਨਾ ਉਹ ਹੁੰਦਾ ਕਵਰ। ਕਵਰ ਲੈ ਕੇ ਆਇਆ, ਇਹ ਦੇਖੋ ਜੀ ਇੱਧਰਲੀ ਸਾਈਡ ਤੋਂ ਤੁਹਾਨੂੰ ਨਜ਼ਰ ਆਏਗਾ, ਮਾਸ਼ਾਅੱਲਾ ਇਹ ਕਵਰ ਆ ਜੀ। ਕਵਰ ਵੈਸੇ ਕਾਫੀ ਕਿਸਮਾਂ ਦੇ ਹੁੰਦੇ ਆ ਆਈਫੋਨ ਦੇ, ਤਕਰੀਬਨ 500 ਰੁਪਏ ਤੋਂ ਲੱਗ ਕੇ 3000 ਰੁਪਏ ਦਾ ਕਵਰ ਹੀ ਆਉਂਦਾ। ਇਹ ਜਿਹੜਾ ਮੈਂ ਲੈ ਕੇ ਆਇਆ ਨਾ, ਤਕਰੀਬਨ 2000 ਰੁਪਏ ਦਾ ਕਵਰ ਆ। ਇਹ 2000 ਰੁਪਏ ਦਾ ਐਡਾ ਮਹਿੰਗਾ, ਵੀਵਰ ਪੁੱਛਣਗੇ ਐਡਾ ਮਹਿੰਗਾ ਕਿਉਂ ਆ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਵਾ ਕਿ ਐਡਾ ਮਹਿੰਗਾ ਕਿਉਂ ਆ। ਇਹ ਹੈਗਾ ਜੀ ਬੇਸਿਕਲੀ ਗਲਾਸ ਦਾ ਕਵਰ, ਠੀਕ ਹੋ ਗਿਆ, ਯਾਨੀ ਸ਼ੀਸ਼ੇ ਵਾਲਾ ਕਵਰ ਆ ਇਹ। ਇਹ ਦੇਖੋ ਜੀ, ਮਾਸ਼ਾਅੱਲਾ ਜੀ, ਮਾਸ਼ਾਅੱਲਾ, ਜੈਨੂਇਨ ਆਈਫੋਨ ਹੀ ਲੱਗ ਰਿਹਾ ਨਾ ਵੇਖਣ ਨੂੰ। ਇਹ ਦੇਖੋ ਜੀ, ਮਾਸ਼ਾਅੱਲਾ, ਅੰਦਰੋਂ ਸੌਫਟ ਆ, ਯਾਨੀ ਕਿ ਫੋਨ ਨੂੰ ਤੰਗ ਨਹੀਂ ਕਰਨ ਵਾਲਾ। ਪਿਛਲੀ ਸਾਈਡ ਤੋਂ ਗਲਾਸ ਆ, ਅਗਰ ਅਸੀਂ ਫੋਨ ਦੇ ਉੱਪਰ ਇਹਨੂੰ ਕਰਾਂਗੇ ਨਾ, ਫੋਨ ਦੇ ਉੱਪਰ ਅਗਰ ਅਸੀਂ ਇਹਨੂੰ ਪਾਵਾਂਗੇ ਤਾਂ ਇਹ ਜੈਨੂਇਨ ਫੋਨ ਹੀ ਲੱਗੇਗਾ। ਦੇਖੋ ਜੀ, ਫੋਨ ਦੀ ਜਿਹੜੀ ਲੁੱਕ ਆ ਨਾ, ਸੇਮ ਹੀ ਉਹਦੀ ਵੀ ਲੁੱਕ ਹੋ ਗਈ, ਯਾਨੀ ਕਿ ਦੋਨੇ ਗਲਾਸ ਦੇ ਆ। ਇਹ ਦੇਖੋ ਮਾਸ਼ਾਅੱਲਾ, ਬੜਾ ਖੂਬਸੂਰਤ ਔਰ ਐਪਲ ਇਹਦੇ ਉੱਪਰ ਬਣਿਆ ਹੋਇਆ। ਇਹ ਤਕਰੀਬਨ ਮੈਂ ਬਹਿਸ ਬੂਸ ਕਰਕੇ 1800 ਰੁਪਏ ਦੇ ਵਿੱਚ ਲੈ ਲਿਆ ਸੀਗਾ। ਵੈਸੇ ਇਹ 2000 ਰੁਪਏ ਤੋਂ ਘੱਟ ਨਹੀਂ ਦਿੰਦੇ, ਕਿਉਂਕਿ ਇਹਦੇ ਉੱਪਰ ਰੇਟ ਵੀ ਮੈਨਸ਼ਨ ਹੋਇਆ। ਇਹ ਜਿਹੜੀ ਪੈਕਿੰਗ ਆ ਨਾ, ਇਹ 2000 ਰੁਪਏ ਤੋਂ 2200 ਰੁਪਏ ਤੋਂ ਘੱਟ ਨਹੀਂ ਦਿੰਦੇ। ਮੈਂ ਵੈਸੇ ਬਹਿਸ ਬੂਸ ਕਰਕੇ 1800 ਰੁਪਏ ਦਾ ਲੈ ਲਿਆ ਸੀ। ਹਰ ਫੋਨ ਦੇ ਉੱਪਰ ਨਾ ਇਹਦਾ ਮੈਨਸ਼ਨ ਹੋਇਆ ਹੁੰਦਾ ਕਿ ਇਹ ਕਿਹਦਾ ਕਵਰ ਆ। ਆਹ ਵੇਖੋ, ਆਈਫੋਨ 11 ਪ੍ਰੋ ਮੈਕਸ ਦਾ ਕਵਰ ਆ, ਠੀਕ ਹੋ ਗਿਆ। ਇਹ ਜੀ ਗਲਾਸ ਦੇ ਅੰਦਰ ਕਵਰ ਆ, ਔਰ ਇਸੇ ਕਲਰ ਦੇ ਵਿੱਚ ਹੀ ਇਹ ਮਿਲਦੇ ਆ। ਜਿੰਨੇ ਵੀ ਇਹ ਫੋਨ ਹੁੰਦੇ ਆ ਨਾ, ਮਤਲਬ ਜਿੰਨੇ ਵੀ ਕਵਰ ਹੁੰਦੇ ਇਸੇ ਦੇ ਵਿੱਚ ਹੀ ਮਿਲਦੇ। ਇਹ ਵੈਸੇ ਇਸ ਟਾਈਮ ਜਿਹੜਾ ਫੋਨ ਦੇ ਉੱਪਰ ਕਵਰ ਆ ਨਾ, ਉਹ ਮੇਰਾ ਹੈਗਾ ਵਾਈਟ ਕਲਰ ਦਾ, ਤੁਹਾਨੂੰ ਪਹਿਲੇ ਦਿਖਾਇਆ ਵੀ ਸੀ। ਹੁਣ ਜਦੋਂ ਮਾਰਕੀਟ ਗਿਆ ਆਈਫੋਨ 11 ਦਾ ਵੀ ਇਹਦੇ ਨਾਲ ਦਾ ਸੇਮ ਕਵਰ ਲਿਆਵਾਂਗੇ। ਮਾਸ਼ਾਅੱਲਾ ਕਾਫੀ ਜ਼ਿਆਦਾ ਖੂਬਸੂਰਤ ਹੈ ਜੀ। ਔਰ ਫੋਨ ਦੇ ਉੱਪਰ ਇਹਨੂੰ ਫਿੱਟ ਕਰਦੇ ਆ, ਦੇਖੋ ਜੀ ਫੋਮ ਦੇ ਨਾਲ ਨਾ ਉਹਨਾਂ ਨੇ ਇਹਨੂੰ ਬਣਾਇਆ ਹੋਇਆ ਸੀ ਕਵਰ ਨਾ, ਇਸ ਤਰਤੀਬ ਨਾਲ ਕਿ ਕਵਰ ਖਰਾਬ ਨਾ ਹੋਵੇ। ਇਹ ਇਹਦੀ ਪੈਕਿੰਗ ਆ ਜੀ, ਠੀਕ ਹੋ ਗਿਆ ਜੀ। ਇਹ ਕਵਰ ਲੈ ਕੇ ਆਏ ਆ, ਕਵਰ ਇਹਦੇ ਅੰਦਰ ਫਿੱਟ ਕਰਦੇ ਆ, ਵੇਖਦੇ ਨਾ 3 ਕੈਮਰਿਆਂ ਦੀ ਸੇਮ ਜਗ੍ਹਾ ਬਣੀ ਹੋਈ ਹੈ ਮਾਸ਼ਾਅੱਲਾ। ਬਾਕੀ ਬਟਨਾਂ ਬੁਟਨਾਂ ਦੀ ਵੀ
ਕਾਫੀ ਜ਼ਿਆਦਾ ਨਾ ਇਹ ਖੂਬਸੂਰਤ ਆ ਜੀ ਔਰ ਕੰਫਰਟੇਬਲ ਆ ਕਵਰ ਹੱਥ ਦੇ ਵਿੱਚ ਪਕੜਨ ਵਾਸਤੇ ਆ ਵੇਖੋ ਫਿੱਟ ਕਰ ਰਹੇ ਹਾਂ ਜੀ ਅਸੀਂ ਇਹਨੂੰ ਚੈੱਕ ਕਰਦੇ ਹਾਂ ਬਾਅਦ ਦੇ ਵਿੱਚ ਮਾਸ਼ਾਅੱਲਾ ਜੀ ਖੂਬਸੂਰਤੀ ਚੈੱਕ ਕਰੋ ਜੀ ਹੁਣ ਫੋਨ ਦੀ ਲੁੱਕ ਆ ਗਈ ਨਾ ਜੈਨੂਅਨ ਜੈਨੂਅਨ ਲੁੱਕ ਔਰ ਇਹ ਲਾਕ ਵਾਲਾ ਬਟਨ ਵੀ ਕੰਮ ਕਰ ਰਿਹਾ ਵਾ ਵਾਲੀਅਮ ਵਾਲੇ ਬਟਨ ਵੀ ਕੰਮ ਕਰ ਰਹੇ ਆ ਬਾਕੀ ਇਹ ਜਿਹੜਾ ਬਟਨ ਸਾਇਲੈਂਟ ਵਾਲਾ ਵਾ ਇਹ ਵੀ ਕੰਮ ਕਰਦਾ ਠੀਕ ਹੋ ਗਿਆ ਮਾਸ਼ਾਅੱਲਾ ਬੜਾ ਖੂਬਸੂਰਤ ਆ ਜੀ ਇਹ ਦੇਖੋ ਜ਼ਬਰਦਸਤ ਕਵਰ ਬਣ ਗਿਆ ਜੀ ਹੁਣ ਕਿਹੜੀ ਚੀਜ਼ ਆ ਮੇਰੇ ਕੋਲ ਗੈਸ ਕਰੋ ਹੋਰ ਕਿਹੜੀ ਚੀਜ਼ ਇਹਦੇ ਨਾਲ ਜ਼ਰੂਰਤ ਹੁੰਦੀ ਹੈ ਹੋਰ ਨਾਲ ਜ਼ਰੂਰਤ ਹੁੰਦੀ ਆ ਜੀ ਵਾਇਰਲੈਸ ਮੈਕ ਦੀ ਇਹਦੇ ਨਾਲ ਜ਼ਰੂਰਤ ਹੁੰਦੀ ਆ ਵੇਖੋ ਵਾਇਰਲੈਸ ਮੈਕ ਵੀ ਮੈਂ ਇਹਦੇ ਵਾਸਤੇ ਲੈ ਕੇ ਆਇਆ ਇਹਦਾ ਵਾਇਰਲੈਸ ਮੈਕ ਖੋਲ੍ਹ ਕੇ ਵੇਖਦੇ ਵਾਇਰਲੈਸ ਮੈਕ ਕਿਹੜਾ ਵਾ ਲਓ ਜੀ ਵੈਸੇ ਮੈਂ ਉੱਥੇ ਨਾ ਚੈੱਕ ਕਰਨ ਵਾਸਤੇ ਇਹਨੂੰ ਖੋਲ੍ਹ ਲਿਆ ਸੀਗਾ ਦੁਕਾਨ ਦੇ ਉੱਪਰ ਹੀ ਬਾਕੀ ਮੈਂ ਮਜ਼ੀਦ ਆਪਣੇ ਵਿਵਰਸ ਨੂੰ ਵੀ ਚੈੱਕ ਕਰਵਾ ਦੇਵਾਂ ਬਾਕੀ ਮੈਂ ਤੁਹਾਨੂੰ ਚੈੱਕ ਕਰਵਾ ਰਿਹਾ ਜੀ ਇਹ ਦੇਖੋ ਮੈਂ ਡਬਲ ਫੋਨ ਲੈ ਕੇ ਆਇਆ ਜੀ ਜਦੋਂ ਇੰਟਰਵਿਊ ਵਗੈਰਾ ਲੈਣਾ ਹੁੰਦਾ ਨਾ ਤਾਂ ਇੱਕ ਫੋਨ ਹੈੱਡਫੋਨ ਯਾਨੀ ਬੰਦਾ ਆਪਣੇ ਨਾਲ ਲਗਾ ਲੈਂਦਾ ਵਾ ਦੂਸਰਾ ਜਿਹੜਾ ਨਾ ਦੂਸਰੇ ਪਰਸਨ ਦੇ ਨਾਲ ਲਗਾ ਲੈਂਦਾ ਯਾਨੀ ਕਿ ਦੋ ਇਹਦੇ ਨਾਲ ਹੈ ਦੇਖੋ ਇਹ ਮਿਲੇ ਆ ਦੋ ਮੈਕ ਮਿਲੇ ਆ ਔਰ ਇੱਕ ਰਿਸੀਵਰ ਮਿਲਿਆ ਇਹ ਦੇਖੋ ਜੀ ਇਹ ਰਿਸੀਵਰ ਵਾਇਰਲੈਸ ਹੈ ਜੀ ਇਹ ਠੀਕ ਹੋ ਗਿਆ ਕੰਪਨੀ ਇਹਦੀ ਚੈੱਕ ਕਰ ਲਓ ਜੀ ਕਿਹੜੀ ਕੰਪਨੀ ਦਾ ਅੱਗੇ ਇੱਧਰਲੀ ਸਾਈਡ 'ਤੇ ਵੀ ਚੈੱਕ ਕਰ ਲੈਂਦੇ ਕੀ ਉਹਨਾਂ ਨੇ ਲਿਖਿਆ ਵਾ ਆਈਫੋਨ ਸੀ ਟੈਪ 2 ਮੈਕ ਠੀਕ ਹੋ ਗਿਆ ਜੀ 2 ਮੈਕ ਦਾ ਮਤਲਬ ਆ ਕਿ ਆਹ 2 ਮੈਕ ਆ ਔਰ 1 ਰਿਸੀਵਰ ਆ ਇਹਦਾ ਬਾਕੀ ਆਈਫੋਨ ਔਰ ਸੀ ਟੈਪ ਦਾ ਮਤਲਬ ਆ ਕਿ ਇਹ ਆਈਫੋਨ ਦੇ ਅੰਦਰ ਕਨਵਰਟ ਹੋ ਜਾਂਦਾ ਵਾ ਵੈਸੇ ਇਹਦਾ ਸੀ ਟੈਪ ਦਾ ਹੀ ਚਾਰਜਰ ਆ ਵੈਸੇ ਸੀ ਟੈਪ ਦੀ ਹੀ ਪਿੰਨ ਆ ਦੇਖੋ ਜੀ ਠੀਕ ਆ ਬਾਕੀ ਇਹਨੂੰ ਕਨਵਰਟ ਕਰਨਾ ਹੋਵੇ ਤਾਂ ਆਈਫੋਨ ਦੇ ਅੰਦਰ ਇੱਦਾਂ ਕਨਵਰਟ ਹੋ ਜਾਂਦਾ ਵਾ ਦੇਖੋ ਪਿੱਛੇ ਸੀ ਟੈਪ ਲੱਗਦੀ ਅੱਗੇ ਆਈਫੋਨ ਬਣ ਜਾਂਦੀ ਇਹਦੇ ਨਾਲ ਹੀ ਉਹਨਾਂ ਡੋਂਗਲ ਦਿੱਤੀ ਆ ਔਰ ਮੈਕ ਦਿੱਤੇ ਆ ਮੈਕ ਦਾ ਰਿਜ਼ਲਟ ਕਾਫੀ ਜ਼ਿਆਦਾ ਅੱਛਾ ਮੈਂ ਉੱਥੇ ਚੈੱਕ ਕੀਤਾ ਸੀ ਵੈਸੇ ਮੇਰੇ ਕੋਲ ਜਿਹੜਾ ਵਾਇਰਲੈਸ ਮੈਕ ਆ ਨਾ ਇਹਦੇ ਵਾਸਤੇ ਥੋੜ੍ਹਾ ਇਹਦੇ ਨਾਲੋਂ ਮਹਿੰਗਾ ਵਾ ਇਹ ਮੈਂ ਥੋੜ੍ਹਾ ਜਿਹਾ ਸਸਤਾ ਲਿਆ ਵਾ ਇਹ ਜਿਹੜਾ ਮੈਕ ਆ ਮੈਂ ਤਕਰੀਬਨ ਮੈਨੂੰ ਮਿਲਿਆ 3200 ਰੁਪਏ ਦੇ ਵਿੱਚ ਠੀਕ ਹੋ ਗਿਆ 3200 ਰੁਪਏ ਦੇ ਵਿੱਚ ਮੈਨੂੰ ਮਿਲਿਆ 2 ਪਰਸਨ ਵਾਲਾ ਜਿਹੜਾ ਸਿੰਗਲ ਪਰਸਨ ਦੇ ਵਿੱਚ ਇਹ ਮੈਕ ਹੁੰਦਾ ਵਾ ਇਹ ਤਕਰੀਬਨ ਮਿਲਦਾ ਵਾ 2200-2300 ਰੁਪਏ ਦੇ ਵਿੱਚ ਮਿਲਦਾ ਇਹ ਮੈਂ ਦੋਵਾਂ ਨਾਲ ਲੈ ਆਇਆ ਵਾਂ ਕਿ ਆਉਣ ਵਾਲੇ ਵਕਤ ਦੇ ਵਿੱਚ ਦੋਵਾਂ ਦੀ ਜ਼ਰੂਰਤ ਬਣ ਜਾਂਦੀ ਆ ਬਾਕੀ ਇਹਦੇ ਨਾਲ ਡੋਂਗਲ ਵਗੈਰਾ ਮੁਕੰਮਲ ਚਾਰਜਰ ਵਗੈਰਾ ਹਰ ਚੀਜ਼ ਹੀ ਇਹਦੇ ਨਾਲ ਹੀ ਆ ਲਓ ਜੀ ਆਈਫੋਨ 11 ਪ੍ਰੋ ਮੈਕਸ ਦੇ ਨਾਲ ਚਾਰਜਰ ਲੀਡ ਔਰ ਕਵਰ ਔਰ ਉਸ ਤੋਂ ਬਾਅਦ ਅਡਾਪਟਰ ਠੀਕ ਹੋ ਗਿਆ ਆਈਫੋਨ 11 ਪ੍ਰੋ ਮੈਕਸ ਦੇ ਨਾਲ ਜੀ ਜਿੱਦਾਂ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾ ਰਹੇ ਕਿਹੜੀਆਂ ਚੀਜ਼ਾਂ ਮੈਂ ਲਈਆਂ ਵਾ ਇਹ ਡੋਂਗਲ ਵਗੈਰਾ ਮੈਕ ਵਗੈਰਾ ਮੈਕ ਦਾ ਰਿਜ਼ਲਟ ਮੈਂ ਕਾਫੀ ਜ਼ਿਆਦਾ ਅੱਛਾ ਤੁਹਾਨੂੰ ਬਾਅਦ ਵਿੱਚ ਚੈੱਕ ਕਰਵਾਊਂਗਾ ਔਰ ਇਹਦੇ ਨਾਲ ਮੈਂ ਹੋਰ ਕਿਹੜੀ ਚੀਜ਼ ਲਈ ਹੈ ਜੀ ਇਹ ਚੀਜ਼ ਲਈ ਇਹਦਾ ਕੀ ਮਕਸਦ ਆ ਇਹਦਾ ਮਕਸਦ ਹੈ 3 ਪੈਨ ਤੋਂ 2 ਪੈਨ ਬਣਾ ਕੇ ਆਮ ਘਰ ਦੇ ਵਿੱਚ ਇਹ ਫਿਰ ਇਸਤੇਮਾਲ ਹੋਏਗੀ ਇਹ ਵੀ ਇੱਕ ਲੈ ਲਈ ਹੈ ਇਹ ਵੈਸੇ 60 ਰੁਪਏ ਦੀ ਆਈ ਹੈ ਐਡੀ ਮਹਿੰਗੀ ਨਹੀਂ ਹੈ ਆਮ ਚੀਜ਼ਾਂ ਹੀ ਲਓ ਜੀ ਉਸ ਤੋਂ ਬਾਅਦ ਕਿਹੜੀ ਚੀਜ਼ ਆ ਦੀ ਛਾਪਰ ਦੇ ਅੰਦਰ ਰਹਿ ਗਈ ਫਾਈਨਲ ਚੀਜ਼ ਕਿਹੜੀ ਰਹਿ ਗਈ ਹੈ ਜੀ ਹੈੱਡਫੋਨ ਰਹਿ ਗਏ ਤੁਹਾਨੂੰ ਪਤਾ ਡੀਟਿੰਗ ਕਰਨ ਵਾਸਤੇ ਜਿਹੜਾ ਨਾ ਹੈੱਡਫਰੀਆਂ ਜਿਹੜੀਆਂ ਹੁੰਦੀਆਂ ਨਾ ਉਹ ਕੰਨਾਂ ਦੇ ਵਿੱਚ ਲਾਣੀਆਂ ਪੈਂਦੀਆਂ ਵਾ ਉਹ ਨਾ ਇੰਨੀਆਂ ਕੰਫਰਟੇਬਲ ਨਹੀਂ ਹੁੰਦੀਆਂ ਕਾਫੀ ਜ਼ਿਆਦਾ ਬੰਦੇ ਨੂੰ ਤੰਗ ਕਰਦੀਆਂ ਇਸ ਕਰਕੇ ਹੈੱਡਫੋਨ ਜਿਹੜੇ ਹੁੰਦੇ ਆ ਨਾ ਹੈੱਡਫੋਨ ਕੰਨਾਂ ਨੂੰ ਤੰਗ ਨਹੀਂ ਕਰਦੇ ਹੈੱਡਫੋਨ ਮੈਂ ਇਸ ਕਰਕੇ ਲਏ ਸੀਗੇ ਕਿ ਕੰਫਰਟੇਬਲ ਯਾਨੀ ਕਿ ਬੰਦਾ ਰਹੂਗਾ ਇਹ ਵੀ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਔਰ ਇਹਨਾਂ ਦੀ ਕੁਆਲਿਟੀ ਤਾਂ ਮੈਂ ਤੁਹਾਨੂੰ ਚੈੱਕ ਨਹੀਂ ਕਰਵਾ ਸਕਦਾ ਕੁਆਲਿਟੀ ਮੈਂ ਵੈਸੇ ਚੈੱਕ ਕਰਕੇ ਲਿਆਂਦੀ ਆ ਇਹ ਫੋਨ ਦੇ ਨਾਲ ਵੀ ਲੱਗ ਜਾਂਦੇ ਆ ਔਰ ਕੰਪਿਊਟਰ ਦੇ ਨਾਲ ਵੀ ਲੱਗ ਜਾਂਦੇ ਯਾਨੀ ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਲਗਾ ਸਕਦੇ ਬਲੂਟੁੱਥ ਵਾਲੇ ਨਹੀਂ ਹੈਗੇ ਤਾਰ ਵਾਲੇ ਹੀ ਬਲੂਟੁੱਥ ਵਾਲੇ ਦਾ ਮਸਲਾ ਹੈ ਕਿ ਉਹਨੂੰ ਚਾਰਜ 'ਚ ਬਾਰ ਬਾਰ ਕਰਨਾ ਪੈਂਦਾ ਵਾ ਬਾਕੀ ਇਹਦੀ ਕੁਆਲਿਟੀ ਕਾਫੀ ਜ਼ਿਆਦਾ ਅੱਛੀ ਆ ਬ੍ਰਾਂਡਡ ਰਹੇ ਆ ਬਾਹਰ ਦੇ ਜਿਹੜੇ ਬ੍ਰਾਂਡਡ ਹੁੰਦੇ ਨਾ ਉਹ ਇਹ ਹੈੱਡਫੋਨ ਆ ਨਵਾਂ ਨਹੀਂ ਹੈਗਾ ਇਹ ਠੀਕ ਹੋ ਗਿਆ ਬਾਹਰ ਦਾ ਬ੍ਰਾਂਡਡ ਹੈੱਡਫੋਨ ਆ ਫਾਈਨਲੀ ਜੀ ਮਾਸ਼ਾਅੱਲਾ ਹੈੱਡਫੋਨ ਤੁਸੀਂ ਚੈੱਕ ਕਰੋ ਕਿੰਨਾ ਜ਼ਿਆਦਾ ਖੂਬਸੂਰਤ ਹੈ ਠੀਕ ਹੋ ਗਿਆ ਜੀ ਔਰ ਮੈਂ ਥੋੜ੍ਹਾ ਜਿਹਾ ਲਾ ਕੇ ਵੀ ਤੁਹਾਨੂੰ ਚੈੱਕ ਕਰਵਾਵਾਂ ਕਿੱਦਾਂ ਨਜ਼ਰ ਆਉਂਦਾ ਕਿੱਦਾਂ ਦਾ ਲੱਗ ਰਿਹਾ ਜੀ ਮੈਨੂੰ ਵੈਸੇ ਆਪਣੀ ਆਵਾਜ਼ ਹੀ ਸੁਣਨੋਂ ਹਟ ਗਈ ਹੈ ਨਾ ਕੰਨਾਂ ਦੇ ਉੱਤੇ ਪੂਰਾ ਫਿੱਟ ਹੋ ਜਾਂਦਾ ਵਾ ਆਪਣੀ ਆਵਾਜ਼ ਵੀ ਬੰਦੇ ਨੂੰ ਸੁਣਨੋਂ ਹਟ ਜਾਂਦੀ ਅੱਗੇ ਬਸ ਲੀਡਾਂ ਤੁਹਾਨੂੰ ਥੋੜ੍ਹੀਆਂ ਚੈੱਕ ਕਰਵਾਵਾਂ ਹੁਣ ਖੋਲ੍ਹ ਕੇ ਨਾ ਤਾਰ ਇਹਦੀ ਕਾਫੀ ਜ਼ਿਆਦਾ ਲੰਬੀ ਜਿੱਦਾਂ ਤੁਸੀਂ ਦੇਖ ਸਕਦੇ ਠੀਕ ਆ ਹਰੇ ਵਾਲ ਵੀ ਪਿਆ ਇੱਕ ਮੈਂ 2 ਮੀਟਰ 2.5 ਮੀਟਰ ਤਾਰ ਆ ਇਹ ਵੇਖੋ ਜੀ ਅੱਗੇ ਪਿੰਨਾਂ USP ਦਾ ਮਤਲਬ ਇਹ ਆ ਕਿ ਇਹਦੇ ਆਲੇ ਦੁਆਲੇ ਨਾ ਇੱਥੇ ਲਾਈਟਾਂ ਲੱਗੀਆਂ ਹੋਈਆਂ ਵਾ ਲਾਈਟਾਂ ਚਲਾਉਣ ਵਾਸਤੇ USP ਔਰ ਇਹ ਹੈਗਾ ਜੀ ਮੈਕ ਇਹ ਹੈਗਾ ਜੀ ਹੈੱਡਫੋਨ ਠੀਕ ਹੋ ਗਿਆ ਇਹ ਯਾਨੀ ਕਿ ਮੋਬਾਈਲ ਨੂੰ ਵੀ ਲੱਗ ਜਾਂਦੀ ਆ ਠੀਕ ਹੋ ਗਿਆ ਮੋਬਾਈਲ ਨੂੰ ਵੀ ਲੱਗ ਜਾਂਦੀ ਆ ਔਰ ਉਸ ਤੋਂ ਬਾਅਦ ਤੁਸੀਂ ਕੰਪਿਊਟਰ ਨੂੰ ਵੀ ਲਗਾ ਸਕਦੇ ਆ ਲਾਈਟਾਂ ਜਿਹੜੀਆਂ ਨਾ ਉਹ ਲਾਈਟਾਂ ਹੈਗੀਆਂ ਇਸ ਜਗ੍ਹਾ 'ਤੇ ਠੀਕ ਆ ਹੁਣ ਮੇਰੇ ਕੋਲ ਇਸ ਟਾਈਮ ਬਿਜਲੀ ਨਹੀਂ ਇੱਥੇ ਕੋਈ ਵੀ ਮੌਜੂਦ ਨਹੀਂ ਤੁਹਾਨੂੰ ਮੈਂ ਥੋੜ੍ਹੀ ਜਿਹੀ ਚਲਾ ਕੇ ਚੈੱਕ ਕਰਵਾਉਂਦਾ ਕਿ ਲਾਈਟਾਂ ਕਿੱਦਾਂ ਦੀਆਂ ਵਾ ਕਲਰ ਵਾਈਜ਼ ਲਾਈਟਾਂ ਵਾ ਯਾਨੀ ਗੇਮਿੰਗ ਹੈੱਡਫੋਨ ਆ ਜੀ ਮਾਸ਼ਾਅੱਲਾ ਇਹ ਦੇਖੋ ਜੀ ਇਹ ਤੰਗ ਨਹੀਂ ਹੋਣ ਦਿੰਦਾ ਇਹ ਬੜਾ ਜ਼ਬਰਦਸਤ ਫੋਨ ਆ ਜੀ ਇਹ ਪੈਕਿੰਗ ਦੇ ਵਿੱਚ ਇੰਨੀ ਕੁ ਪੈਕਿੰਗ 'ਚ ਹੀ ਆਇਆ ਸੀ ਬਾਹਰੋਂ ਬਾਕੀ ਇਹਦਾ ਇਹ ਮੈਕ ਇੱਥੇ ਵੀ ਆ ਇੰਟਰਨਲ ਮੈਕ ਜਿਹੜਾ ਲੱਗਾ ਆ ਠੀਕ ਆ ਉਸ ਤੋਂ ਬਾਅਦ ਜੀ ਇਹਦਾ ਇਹ ਵਾਲੀਅਮ ਆ ਜੀ ਇਹ ਵਾਈਟ ਕਲਰ ਦਾ ਇਹ ਆਵਾਜ਼ ਇੱਥੋਂ ਨਾ ਉੱਚੀ ਮੱਠੀ ਹੋ ਜਾਂਦੀ ਹੈ ਬਹੁਤ ਜ਼ਿਆਦਾ ਮਾਸ਼ਾਅੱਲਾ ਖੂਬਸੂਰਤ ਆ ਜੀ ਵੈਸੇ ਰਿਜ਼ਲਟ ਵੀ ਇਹਦਾ ਕਾਫੀ ਜ਼ਿਆਦਾ ਮੈਂ ਚੈੱਕ ਕੀਤਾ ਸੀ ਉੱਥੇ ਅਤੇ ਇਹਦੀ ਵਾਇਰ ਵੀ ਲੰਬੀ ਆ
और तिने पिना की ऑप्शन हैगी है, यानी कि USB के नाल भी अटैच होकर चल जाता वा नाल, यानी कि लाइटा चल जाएँ, हैडफोन और मैक की लहदा लहदा पिन बड़ा जबरदस्त है जी। ये भी असं ही गैजट ये लैके आए हैं जी, आईफोन के नाल ही हैडफोन आया वा और उस दो डबल वायरलैस मैक आया, कवर आया, चार्जर लीड आई और कन्वर्टर असं इन कह सकते हैं, अडाप्टर कह सकते हैं चेंज करने वाला। बाकी जी यह चीज़ा सी यानी आईफोन के नाल मैं लैके आया, तो तुम वीडियो किदा की लगी आ, ये मैं जिन्ना भी समान लैके आया मैं क्यों लैके आया अगली वीडियो में तुम दसागा कि मजीद ये होर कि समान है जो लैके आना वा, और समान लैके आवेंगे अगली वीडियो शेयर करा। ये ब्लॉगिंग की मुकम्मल किट है जी, ब्लॉगिंग वास्ते मुकम्मल इन्ने समान की जरूरत होंगी है, ये इन्ना समान तुम लोगे तो ये किट यानी कि ताकि कंप्लीट हो जाएगी। लो दोस्तों इस टाइम मैं थोड़े तुम सैंपल चैक करवाया आईफोन 11 प्रो मैक्स के सैंपल थोड़े चैक करवा रहा हाँ कि रिजल्ट किदा का नज़र आ रहा, तुम कोई डिफरेंट है कि नहीं आईफोन 11 नालों, जिदा तुम देख सकते हैं अगर बाहर का व्यू लीए तो कि नज़र आता वा। आईफोन 11 प्रो मैक्स का सैंपल आ, तुम चैक कर लो, एम मैक जो अपने ये अटैच करता, वैसे यदा अपना मैक भी काफ़ी ज़्यादा अच्छा काम करता, लेकिन जोड़ा एक्सटरनल मैक हों ना यदि क्वालिटी थोड़ी जी मजीद ज़्यादा होंगी, जिदा कि मैं एक एक्सटरनल मैक तुम दिखाया भी है जो मैं अगे लिया, ठीक हो गया, एम एक्सटरनल मैक लिया, तुम यह भी लै सकते हैं, ए जरा वा यदी वीडियो मैं आने वाले वक्त बनाऊंगा, ये मेरे को घर का डब्बा वगैरह पिया वा, ये इस तो थोड़ा अच्छा वा, यानी कि ज़्यादा शोर के अगर लैके आना तो इस मैक का इस्तेमाल कर सकते हैं, नॉर्मल वो कर सकते हैं, यह थोड़ा जहा महंगा वा, यहाँ भी तुम रिव्यू करवावे अगली वीडियो या उस तो अगली वीडियो के और मजीद आईफोन 11 प्रो मैक्स के नाल मैं होर कि गैजट लैने हैं भी तुम इंशाला अगली वीडियो दसागा कि होर ये कि चीज़ा लैके साड़ी मुकम्मल ब्लॉगिंग किट बन रही है, ठीक हो गया। ऐसे साड़ा अज का ब्लॉग, उम्मीद करता तुम्हें ब्लॉग चंगा लगा होगा, मजीद इस तरह ब्लॉग देखना चाहते मेरे चैनल सबसक्राइब कर दियो, वीडियो लाइक कर दियो, तो कल की वीडियो तक सूँ इजाजत दियो, अल्लाह हाफिज़, बाय बाय।